हाँ जी किदा सारे उम्मीद करदा जी सारे जने चढ़ती कला दे विच होंगे। तुसीं देख रहे हो जी जसल कनेडा की जर्नी ऑफ एन इंटरनेशनल स्टूडेंट। मेरी यूट्यूब जर्नी का यह पहला व्लॉग है। अज की इस वीडियो के विच आपां तुहानूं दस्सांगे कि जिहड़ा स्ट्रोम आया उस तो बाद विच मेरा काम किद्दां प्रभावित होया। जिवें कि पिछली वीडियो 'च दस्सिया सीगा कि मैं आपां एमेजोन डिलीवरी का काम करते हैं, तो इस वीडियो में तुहानूं दस्सांगे पूरा कामकार किद्दां हुंदा है ते की हिसाब किताब हुंदा है। चलो जी करते हैं जी वीडियो की शुरुआत। चेक करो चेक स्नो सब तो पहला आप जावांगे एमेजोन के वेयर हाउस ते उत्थों चक्कांगे अपनी वैन, फिर देखते हैं कित्थे दा स्कैड्यूल मिलता। कल दे स्नो स्ट्रोम ने बहुत ज़्यादा तबाही मचाई हुई है। कितने सेंटीमीटर स्नो है तुसीं आप ही अंदाजा ला सकते हो। चेक करो जी पेमेंट तुरन वाली सी वो भी पूरी तरह स्नो च स्टक हुई पई है। पुज के मेरा सब तो पहला काम होंदा होट चॉकलेट चकनी इत्थों, तो फिर पी के आपां लवांगे अज दा अपना स्कैड्यूल, किन्ने पार्सल ने, कित्थों दा रूट है, वो सारा कुछ देखांगे। तो फिर उत्थों अपनी बैन चक के जावांगे उस प्लेस के उत्ते। हर वार की तरह एमेजोन वाले फिर करके धक्का सानू कहा सीगा कि अज तुसीं काम ते आ जाओ, बैड वैदर करके सानू देने ने घट पार्सल, पर अज मिले ने सब तो ज़्यादा पार्सल 18 बैग, जो कि नॉर्मली 12 तो 13 बैग होंगे ने, पर अज पहली बार 18 बैग दिते ने। उत्तों इन्नी ज़्यादा स्नो। चलो देखते हैं क्या बनता। हुण आपां इत्थों पहलां चक्कांगे अपनी वैन नंबर 20 अपनी वैन आ, ये आपां इत्थों चक्कांगे तो लॉगिन करके देखते हैं अपने मोबाइल के कि किहड़ा एरिया मिलया। ऐप ते भी इन्होंने लिखा हुआ है कि बैड वैदर करके तुहाडे कोल होने ने घट पार्सल कित्थे ने सज्जणा 290। लॉगिन करके देखांगे कि अपना एरिया किहड़ा है। मोस्टली मेरा जिहड़ा एरिया वो वुडब्रिज जां वोन हुंदा आ, पर कदे कदे ब्रैम्पटन का भी हुंदा आ। तो आपां इत्थे देखांगे। हाँ जी अज फिर लगभग सारे पार्सल जिहड़े ने वो वुडब्रिज ते वोन एरिए दे ने। तो आपां ने 290 पार्सल जिहड़े ने वो टोटल इत्थे लिखा होगा किन्ने स्टॉप ते। हाँ 168 स्टॉप ते डिलीवर करने ने, मतलब आपां 168 जगह ते रुकांगे तो उत्थे ये वाले पार्सल 290 डिलीवर करने ने। ਇਹਦੇ ਵਿੱਚੋਂ 18 बैग ने तो बाकी आह ओवरफ्लो मतलब ਜਿਹੜੇ कि ਵੱਡੇ बॉक्सिस ਹੁੰਦੇ ਨੇ ਉਹ ओवरफ्लो 'ਚ काउंट ਹੁੰਦੇ ਨੇ। सो ਕਰਦੇ ਹਾਂ ਜੀ ਆਪਣਾ ਇੱਥੋਂ ਸਟਾਰਟ ਅੱਜ ਦਾ ਕੰਮ। ਤੇ ਹੁਣ ਆਪਾਂ ਭਰਾਂਗੇ ਲੌਗ ਬੁੱਕ ਦੇ ਲਈ ਆ ਪੇਪਰ, ਇਹਦੇ 'ਚ ਸਾਰੀ ਡਿਟੇਲ ਲਿਖਣੀ ਹੁੰਦੀ ਹੈ ਵੈਨ ਦੀ ਤੇ ਆਪਣੇ ਡਰਾਈਵਰ ਦੀ।
ਤੇ ਕਿਲੋਮੀਟਰ ਵਗੈਰਾ ਨੋਟ ਕਰਨੇ ਹੁੰਦੇ ਨੇ ਕਿ ਕਿੰਨੇ ਕਿਲੋਮੀਟਰ ਤੇ ਆਪਾਂ ਕੰਮ ਸਟਾਰਟ ਕੀਤਾ, ਜਿਵੇਂ ਉਹ ਤੇ ਡੇਟ ਵਗੈਰਾ। ਅੱਜ ਤਰੀਕ ਹੈਗੀ 18 ਜਨਵਰੀ 2022। ਅੱਜ ਸਾਡੇ ਬੇਬੇ ਬਾਪੂ ਦੀ ਵੈਡਿੰਗ ਐਨਵਰਸਰੀ ਹੈ ਤੇ ਬਹੁਤ ਬਹੁਤ ਵਧਾਈ ਵੀ ਤੁਹਾਨੂੰ। ਤੇ ਡਰਾਈਵਰ ਨੇਮ ਇਹਦੇ 'ਚ ਪੂਰੀ ਇੰਸਪੈਕਸ਼ਨ ਜੀ ਲਿਖਣੀ ਹੁੰਦੀ ਹੈ ਵੀ ਕੀ ਹਿਸਾਬ ਕਿਤਾਬ ਦਾ, ਕਲੀਨ ਹੈ ਨਹੀਂ ਹੈ, ਕਿੰਨਾ ਫਿਊਲ ਆਪਾਂ, ਤੇ ਬਸ ਸਾਰਾ ਕੁਝ ਰਿਕਾਰਡ ਜਿਹਾ ਲਿਖਣਾ ਹੁੰਦਾ ਇਹਦੇ ਵਿੱਚ। ਉਹੀ ਬਿਨਾਂ ਦੇਖੇ ਟਿਕ ਲਾ ਦਿੰਦੀ ਹੈ, ਇੱਦਾਂ ਕੋਈ ਜ਼ਿਆਦਾ ਚੱਕਰ ਨਹੀਂ ਹੁੰਦਾ। ਸੋ ਇਸ ਤੋਂ ਬਾਅਦ ਹੁਣ ਆਪਾਂ ਚੱਕਾਂਗੇ ਪਾਰਸਲ, ਜਿਹੜੇ ਕਿ 18 ਬੈਗ ਨੇ। ਲੋਡਿੰਗ ਏਰੀਆ 'ਚ ਜਾ ਕੇ ਆਪਾਂ ਪਾਰਸਲ ਚੱਕਣੇ ਨੇ ਤੇ ਫਿਰ ਆਪਾਂ 1 ਬਾਏ 1 ਕਰਕੇ ਉਹ ਡਿਲੀਵਰ ਕਰਨਾ ਹੈ। ਲਓ ਜੀ, ਕੰਮ ਹੋ ਗਿਆ ਸ਼ੁਰੂ। ਦਿਨ ਅੱਜ ਵਧੀਆ ਧੁੱਪ ਚੜੀ ਹੋਈ ਹੈ ਵੈਸੇ, ਪਰ ਸਨੋ ਜਿਹੜੀ ਹੈਗੀ ਕੱਲ੍ਹ ਵਾਲੀ ਉਹ ਹਾਲੇ ਵੀ ਸੜਕਾਂ ਤੇ ਹੈਗੀ ਆ। ਸਮਾਨ ਆਪਾਂ ਪੂਰਾ ਲੋਡ ਕਰ ਲਿਆ ਤੇ ਚੱਲਦੇ ਹਾਂ ਜੀ ਹੁਣ ਰੂਟ ਤੇ। ਮੌਸਮ ਬਹੁਤ ਵਧੀਆ ਅੱਜ, ਸਵਾਦ ਆਊ ਕੰਮ ਕਰਨੇ ਦਾ। ਚੱਕਰ ਪੈ ਗਿਆ ਮੇਰੇ ਵੀਡੀਓ, ਆਪਾਂ ਡਿਲੀਵਰ ਕਰਨਾ ਪਾਰਸਲ ਇਹ ਵਾਲੀ ਗਲੀ 'ਚ, ਨੈਕਸਟ ਗਲੀ 'ਚ। ਹੁਣ ਮੂਹਰੇ ਸਨੋ ਹੈਗੀ ਆ ਜ਼ਿਆਦੇ, ਆਪਾਂ ਤਾਂ ਅੱਗੇ ਜਾ ਹੀ ਨਹੀਂ ਸਕਦੇ ਤੇ ਉੱਤੋਂ ਹੋਰ ਕੋਈ ਜਗ੍ਹਾ ਵੀ ਹੈ ਨਹੀਂ ਜਾਣ ਦੀ, ਕਿਉਂਕਿ ਆ ਦੇਖੋ ਜਿਹੜੀ ਇਹ ਗਲੀ ਹੈ ਇੱਥੇ ਜਾ ਕੇ ਖਤਮ ਹੁੰਦੀ ਆ। ਸੋ ਇਸ ਕੇਸ ਦੇ ਵਿੱਚ ਹੁਣ ਆਪਾਂ ਇੱਦਾਂ ਕਰਾਂਗੇ ਡਿਸਪੈਚਰ ਨੂੰ ਫੋਨ ਤੇ ਉਹਨੂੰ ਦੱਸਾਂਗੇ ਸਥਿਤੀ ਦਾ ਅਨੁਮਾਨ। ਡਿਸਪੈਚਰ ਲਾਊਗਾ ਫਿਰ ਕੀ ਕਰਨਾ। ਅੱਜ ਜੇ ਕਿਤੇ ਵੈਨ ਫਸ ਗਈ ਮੁੜ ਕੇ ਨਿਕਲਣੀ ਨਹੀਂ ਹੈਗੀ, ਛੁੱਟੀ ਹੋ ਜਾਣੀ ਕੰਮ ਤੋਂ। ਚੈੱਕ ਕਰੋ ਸਨੋ। ਹੁਣ ਕਰਦੇ ਆਪਾਂ ਡਿਸਪੈਚਰ ਨੂੰ ਫੋਨ ਤੇ ਪੁੱਛਦੇ ਆ ਕੀ ਕਹਿੰਦਾ। ਕਰਕੇ ਉਹ ਵਾਲਾ ਆਪਾਂ ਕਰਤਾ ਮਾਰਕਡ ਐਜ਼ ਅਨੇਬਲ ਟੂ ਡਿਲੀਵਰ ਡਿਊ ਟੂ ਬੈਡ ਵੈਦਰ। ਅੱਜ ਸਾਨੂੰ ਹੈਗੇ ਨੇ ਸਪੈਸ਼ਲ ਇੰਸਟਰਕਸ਼ਨ ਵੀ ਜੇ ਤੁਸੀਂ ਬੈਡ ਵੈਦਰ ਦੇ ਕਾਰਨ ਜਿਹੜਾ ਵੀ ਪਾਰਸਲ ਡਿਲੀਵਰ ਨਹੀਂ ਕਰ ਸਕਦੇ ਤਾਂ ਤੁਸੀਂ ਉੱਥੇ ਮਾਰਕ ਕਰ ਸਕਦੇ ਹੋ ਵੀ ਆਪਾਂ ਡਿਲੀਵਰ ਨਹੀਂ ਕਰ ਸਕਦੇ। ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਇੱਕ ਪਾਰਸਲ ਪਿੱਛੇ ਵੀ ਰੋਲਾ ਪਾ ਲੈਂਦੇ ਸੀ ਡਿਸਪੈਚਰ, ਇੱਦਾਂ ਕਿੱਦਾਂ ਹੋ ਗਿਆ, ਇਹ ਮਿਸਿੰਗ ਕਿੱਦਾਂ ਹੋ ਗਿਆ, ਇਹ ਤੁਸੀਂ ਡਿਲੀਵਰ ਕਿਉਂ ਨਹੀਂ ਕੀਤਾ। ਸੋ ਉਸ ਹਿਸਾਬ ਦੇ ਨਾਲ ਅੱਜ ਵਧੀਆ ਕੰਮ ਹੈ। ਜਿਵੇਂ ਹੁਣ ਮੰਨ ਲਓ ਕੰਮ ਇੱਦਾਂ ਹੁੰਦਾ, ਜਿਵੇਂ ਐਪ 'ਤੇ ਆਪਣੇ ਐਡਰੈਸ ਆ ਜਾਂਦਾ ਕਿ ਆਹ ਵਾਲਾ ਐਡਰੈਸ ਆ। ਜਿਵੇਂ ਹੁਣ ਆਪਾਂ 31 ਪੋਰਟ ਰੋਇਲ ਐਵੇਨਿਊ ਜਾਣਾ, ਠੀਕ ਹੈ। ਪਹਿਲਾਂ ਆਪਾਂ ਉਹਦੇ ਹਿਸਾਬ ਨਾਲ ਇੱਥੇ ਮੈਪ ਦੇ ਹਿਸਾਬ ਨਾਲ ਜਾਵਾਂਗੇ ਉੱਥੇ। ਜਿਵੇਂ ਇੱਧਰ ਆਪਣੇ ਈਵਨ ਨੰਬਰ ਸ਼ੋ ਹੁੰਦੇ ਨੇ ਤੇ ਇੱਧਰ ਸਾਈਡ ਓਡ, ਮਤਲਬ ਜਿਹੜਾ 31 ਹੈ ਉਹ ਇਸ ਸਾਈਡ ਆਊਗਾ। 17 ਜਿਵੇਂ 21 25 ਤੇ 31, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਦੇਖਾਂਗੇ ਕਿਹੜਾ ਪਾਰਸਲ ਆਪਾਂ ਡਿਲੀਵਰ ਕਰਨਾ, ਉਹ ਵੀ ਆ ਜਾਊਗਾ। ਦੇਖੋਗੇ ਜਿਵੇਂ ਮੀਡੀਅਮ ਬਾਕਸ 19 ਨੰਬਰ ਆ ਤੇ ਆਪਾਂ ਪਹਿਲਾਂ ਇੱਕ ਬਾਕਸ ਖੋਲ ਕੇ ਮੂਹਰੇ ਰੱਖ ਲੈਣਾ। ਠੀਕ ਹੈ ਜੀ, ਇਹ ਹੋ ਗਿਆ। ਇੱਥੇ ਆਪਾਂ ਇਹਨੂੰ ਫਿਰ ਹੁਣ ਸਕੈਨ ਕਰਾਂਗੇ। ਜਸਟ ਜਾਣਾ ਆ ਤੇ ਬਾਕਸ ਨੂੰ ਜੈਂਟਲੀ ਪਲੇਸ ਕਰਨਾ, ਫੋਟੋ ਖਿੱਚਣੀ, ਸਵਾਈਪ ਫਿਨਿਸ਼, ਕੰਮ ਡਨ। ਬਸ ਐਂ ਹੀ ਪੂਰੇ ਜਿਹੜੇ ਪਾਰਸਲ ਹੈਗੇ ਉਹ ਸਾਰੇ ਡਿਲੀਵਰ ਕਰਨੇ ਨੇ। ਆਹ ਸਾਡਾ ਕੰਮ ਆ। ਬਸ ਸੌਖਾ ਕੰਮ ਹੈ, ਜਮਾਂ ਸੌਖਾ ਕੰਮ ਹੈ, ਬੜਾ ਜ਼ਿਆਦਾ ਸੌਖਾ ਕੰਮ ਹੈ। ਚਲੋ ਜੀ ਖਿੱਚ ਲਈਏ ਹੁਣ ਕੰਮ ਆਪਾਂ ਫਿਰ, ਹੈ ਨਾ। ਮਿੱਤਰੋ ਹਨੇਰਾ ਹੋਣ ਤੋਂ ਪਹਿਲਾਂ ਆਪਣਾ ਟਾਰਗੇਟ ਸੀਗਾ ਕਿ ਲਗਭਗ ਸਾਰੇ ਪਾਰਸਲ ਆਪਾਂ ਡਿਲੀਵਰ ਕਰ ਦੇਣੇ ਆ ਤੇ ਉਵੇਂ ਹੀ ਹੋਇਆ। ਬਸ ਥੋੜਾ ਜਿਹਾ ਸੂਰਜ ਛਿਪਿਆ ਤੇ ਆਪਣਾ ਸਿਰਫ ਇੱਕ ਬੈਗ ਰਹਿ ਗਿਆ ਡਿਲੀਵਰ ਕਰਨੋਂ ਤੇ ਫਿਰ ਆਪਾਂ ਉਹ ਵਾਲਾ ਬੈਗ ਡਿਲੀਵਰ ਕਰਕੇ ਜਾਵਾਂਗੇ ਮੁੜ ਕੇ ਫਿਰ ਐਮਾਜ਼ੋਨ ਤੇ ਉਸ ਤੋਂ ਬਾਅਦ ਜਾਵਾਂਗੇ ਘਰ। ਲਗਭਗ ਹਲੇ ਟਾਈਮ ਹੋਇਆ 5:30
ਤੇ 6 ਵਜੇ ਤੱਕ ਨੂੰ ਸਾਰੇ ਪਾਰਸਲ ਜਿਹੜੇ ਡਿਲੀਵਰ ਹੋ ਜਾਣੇ ਨੇ। ਤੇ ਉਸ ਤੋਂ ਬਾਅਦ ਵਿੱਚ ਆਪਾਂ ਜਾਵਾਂਗੇ 6-7 ਵਜੇ ਨੂੰ ਘਰ। ਆਪਾਂ ਲਗਭਗ ਕੰਮ ਜਿਹੜਾ ਹੈਗਾ ਉਹ 11 ਵਜੇ ਸਟਾਰਟ ਕੀਤਾ ਸੀਗਾ ਤੇ 6-7 ਘੰਟੇ 'ਚ ਆਪਣਾ ਜਿਹੜਾ ਕੰਮ ਹੈ ਉਹ ਖਤਮ ਹੋ ਗਿਆ। ਸੋ ਹੁਣ ਆਪਾਂ ਡਿਲੀਵਰ ਕਰਾਂਗੇ ਲਾਸਟ ਵਾਲਾ ਜਿਹੜਾ ਬੈਗ ਹੈ ਉਹ। ਆਪਣਾ ਲਾਸਟ ਬੈਗ ਆ ਸਾਰੇ ਡਿਲੀਵਰ ਹੋ ਗਏ। ਇੱਕ ਲਾਸਟ ਬੈਗ ਆ ਹੈ, ਬਸ 15-20 ਮਿੰਟ ਚ ਡਿਲੀਵਰ ਕਰ ਦੇਣਾ। ਵੀ ਮਿੱਤਰੋ ਹੁਣ ਰਹਿ ਗਿਆ ਸਾਡਾ ਲਾਸਟ ਸਟੋਪ 89 ਨੰਬਰ ਹਾਊਸ ਤੇ 81। ਇੱਥੇ ਕੰਮ ਕਰ ਲੈਂਦੇ ਆ ਸਟੋਪ। ਇੱਥੋਂ ਕੰਮ ਸਟਾਰਟ ਹੋਇਆ ਸੀ ਤੇ ਇੱਥੇ ਜਾ ਕੇ ਹੋ ਗਿਆ ਐਂਡ। ਅੱਜ ਦਾ ਦਿਨ ਵਧੀਆ ਰਿਹਾ, ਲਗਭਗ ਸ਼ੁਰੂ ਹੋਣ ਦੇ ਬਾਵਜੂਦ ਵੀ ਟਾਈਮ ਨਾਲ ਮੁੜਿਆ ਏ ਤੇ ਕਿਰਪਾ ਰਹੀ ਕਿਤੇ ਬੈਂਡ ਬੂਨ ਫਸੇ ਨਹੀਂ ਤਾਂ ਬਾਹਲਾ ਚੱਕਰ ਪੈ ਜਾਂਦਾ, ਤੁਹਾਨੂੰ ਪਤਾ ਹੀ ਆ। ਕਾਫੀ ਛੇਤੀ ਆ ਗਿਆ ਮੈਂ, ਬਹੁਤ ਘੱਟ ਬਹਿਨਾ ਨੇ ਵੇਅਰ ਹਾਊਸ 'ਚ। ਚਲੋ ਜੀ ਕਰਦੇ ਆ ਇੱਥੋਂ